ਮੇਰੇ ਮਨ 'ਚ ਆਇਆ ਕਿ ਉਹਨਾਂ ਸਾਈਕਲ 'ਤੇ ਜਾਈਏ, ਸਾਈਕਲ 'ਤੇ ਨਿਕਲਾਂਗੇ ਤਾਂ ਨਾਲ ਬੰਦੇ ਹੋਰ ਜੁੜਨਗੇ ਸਾਡੇ ਨਾਲ, ਉਹ ਮੋਟੀਵੇਟ ਹੋਣਗੇ। ਹਾਂਜੀ, ਉਹਨਾਂ ਨੇ ਬਹੁਤ ਇੱਜ਼ਤ ਬਖਸ਼ੀ ਸਾਨੂੰ, ਬੜੀ ਰਿਸਪੈਕਟ ਮਿਲੀ ਉੱਥੇ ਵੀ ਬੰਦੇ, ਉੱਥੇ ਬਹੁਤ ਬਜ਼ੁਰਗ ਵੀ ਸੀਗੇ ਸਾਰੇ, ਦੇਖ ਕੇ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋਏ ਕਿ ਸਾਡੀਆਂ ਭੈਣਾਂ ਵੀ ਨਾਲ ਸਾਡੇ ਜੁੜ ਰਹੀਆਂ। ਕਿਸਾਨਾਂ ਦਾ ਅੰਦੋਲਨ ਨਹੀਂ ਹੈਗਾ, ਆਪਾਂ ਹਰ ਬੰਦਾ ਰੋਟੀ ਵੀ ਖਾਂਦਾ ਲੈਂਦੇ ਹਾਂ। ਬੜੇ ਲੋਕਾਂ ਦੀ ਸੋਚ ਹੈਗੀ ਹੈ ਕਿ ਵੀ ਕਿਸਾਨ ਅੰਨਦਾਤਾ ਕਿਵੇਂ ਹੋ ਗਿਆ, ਇਹ ਤੁਸੀਂ ਦੇਖਦੇ ਵੀ ਹੋਣੇ ਹੋ ਹਰ ਚੀਜ਼। ਅੰਨਦਾਤਾ ਮੈਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਆਪਣਾ ਆਪਣਾ ਇੱਕ ਕੁਛ ਲੈ ਕੇ ਜ਼ਮੀਨ ਉਹਨੂੰ ਉਗਾ ਕੇ ਆਪਣਾ ਇੱਕ ਖਾ ਕੇ ਦੇਖੋ ਵੀ ਤੁਹਾਨੂੰ ਉਹਦੀ ਡੈਪਥ ਪਤਾ ਚੱਲੂਗੀ ਕਿੰਨੀ ਮਿਹਨਤ ਕਰਨੀ ਕਿੰਨੀ ਐਕਚੁਅਲ ਔਖੀ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਸ ਅਤੇ ਮੈਂ ਹਾਂ ਗੁਰਦੀਪ ਸਿੰਘ ਲੰਮੇ। ਜੋ ਕਹਿੰਦੇ ਨੇ ਕਿ ਔਰਤਾਂ ਕਮਜ਼ੋਰ ਨੇ, ਤਾਂ ਉਹਨਾਂ ਦੇ ਲਈ ਹੁਣ ਇੱਕ ਨਵੀਂ ਸਟੋਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਜੋ ਕਿਸਾਨ ਅੰਦੋਲਨ ਚੱਲਦਾ ਪਿਆ, ਤਾਂ ਕਿਸਾਨ ਅੰਦੋਲਨ ਵਿੱਚ ਸ਼ਾਮਿਲ ਹੋਣ ਦੇ ਲਈ ਹਰੇਕ ਜਣਾ ਵਿਅਕਤੀ ਜਿਹੜਾ ਆ ਉੱਥੇ ਪਹੁੰਚ ਰਿਹਾ ਹੈ। ਤਾਂ ਇੱਕ ਲੇਡੀ ਨੇ ਜੋ ਸਾਈਕਲ ਦੇ ਉੱਤੇ ਗਏ ਨੇ ਸਿੰਘੂ ਬਾਰਡਰ 'ਤੇ, ਅਤੇ ਉੱਥੇ ਜਾ ਕੇ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਉਹਨੇ ਸਮਰਥਨ ਕੀਤਾ ਕਿਸਾਨਾਂ ਦਾ, ਅਤੇ ਉੱਥੇ ਸ਼ਿਰਕਤ ਕੀਤੀ। ਮੈਮ ਕੀ ਨਾਮ ਆ ਤੁਹਾਡਾ? ਮੇਰਾ ਮੇਘਾ ਜੈਨ ਹੈ ਜੀ। ਮੇਘਾ ਜੀ, ਤੁਸੀਂ ਸਾਈਕਲ 'ਤੇ ਗਏ ਸੀਗੇ, ਇੰਨੇ ਕਿਲੋਮੀਟਰ ਆ, ਤੁਸੀਂ ਥਕਾਵਟ ਹੋਈ ਹੋਣੀ ਹੈ, ਕਿ ਅਜਿਹਾ ਕੀ ਹੋ ਗਿਆ ਤੁਹਾਨੂੰ ਅੰਦਰ, ਜਿਵੇਂ ਹੋ ਜਾਂਦੇ ਨੇ ਬੰਦੇ ਨੂੰ ਵੀ ਜਾਣਾ ਹੀ ਜਾਣਾ ਵਾ, ਅਜਿਹਾ ਕੀ ਹੋ ਗਿਆ ਸੀ ਵੀ ਤੁਸੀਂ ਕਿਸਾਨ ਅੰਦੋਲਨ 'ਚ ਸ਼ਾਮਿਲ ਹੋਣ ਗਏ ਹੋ? ਮੈਂ ਬੜੇ ਦਿਨਾਂ ਤੋਂ ਨਾ ਦੇਖ ਰਹੀ ਸੀਗੀ, ਖਬਰਾਂ ਦੇਖ ਰਹੀ ਸੀ ਕਿਸਾਨੀ ਨੂੰ ਲੈ ਕੇ, ਤਾਂ ਮੇਰੇ ਮਨ 'ਚ ਆਇਆ, ਮੈਂ ਕਿਹਾ ਇੱਦਾਂ ਤਾਂ ਲੋਕ ਠੀਕ ਹੈ ਆਪਣੇ ਆਪਣੇ ਸਮਰਥਨ ਦੇ ਰਿਹਾ, ਮੈਂ ਜੋ ਮੇਰਾ ਇੱਕ ਸਾਈਕਲਿੰਗ ਪੈਸ਼ਨ ਵੀ ਹੈਗਾ, ਮੈਂ ਸਾਈਕਲਿੰਗ ਵੀ ਕਰਦੀ ਹਾਂ, ਤਾਂ ਮੇਰੇ ਮਨ 'ਚ ਆਇਆ ਕਿ ਉਹਨਾਂ ਸਾਈਕਲ 'ਤੇ ਜਾਈਏ, ਸਾਈਕਲ 'ਤੇ ਨਿਕਲਾਂਗੇ ਤਾਂ ਨਾਲ ਬੰਦੇ ਹੋਰ ਜੁੜਨਗੇ ਸਾਡੇ ਨਾਲ, ਉਹ ਮੋਟੀਵੇਟ ਹੋਣਗੇ। ਇਸ ਕਰਕੇ ਮੇਰੇ ਮਨ 'ਚ ਆਇਆ ਵੀ ਅਸੀਂ ਸਵੇਰੇ ਨਿਕਲਦੇ ਹਾਂ, ਅਸੀਂ ਸ਼ਾਮੀ ਪਲਾਨ ਕੀਤਾ, ਸਵੇਰੇ ਫਿਰ ਅਸੀਂ ਸਾਈਕਲ 'ਤੇ ਨਿਕਲੇ। ਬਹੁਤ ਸਾਰਾ ਪਿਆਰ ਮਿਲਿਆ ਹੋਊਗਾ ਨਾ ਹਰੇਕ ਦਾ ਵੀ ਉੱਥੇ ਗਏ ਹੋਵੋਗੇ, ਜਦੋਂ ਵੀ ਹਾਂ ਸਾਡੇ ਵੀ ਆਏ ਨੇ ਨਾ ਲੇਡੀਜ਼ ਪਹੁੰਚੇ ਨੇ ਇੱਥੇ ਸਮਰਥਨ ਕਰਨ ਦੇ ਲਈ। ਹਾਂਜੀ, ਉਹਨਾਂ ਨੇ ਬਹੁਤ ਇੱਜ਼ਤ ਬਖਸ਼ੀ ਸਾਨੂੰ, ਬੜੀ ਰਿਸਪੈਕਟ ਮਿਲੀ ਉੱਥੇ ਵੀ ਬੰਦੇ, ਉੱਥੇ ਬਹੁਤ ਬਜ਼ੁਰਗ ਵੀ ਸੀਗੇ ਸਾਰੇ, ਦੇਖ ਕੇ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋਏ ਕਿ ਸਾਡੀਆਂ ਭੈਣਾਂ ਵੀ ਨਾਲ ਸਾਡੇ ਜੁੜ ਰਹੀਆਂ। ਅੱਛਾ, ਇਹਦੀ ਗੱਲ ਕੀਤੀ ਜਾਵੇ ਕਿਸਾਨ ਅੰਦੋਲਨ ਦੇ ਬਾਰੇ, ਤਾਂ ਸ਼ਾਮਿਲ ਹੋਣ ਦੇ ਲਈ ਹਰੇਕ ਕੋਈ ਜਾ ਰਿਹਾ ਵਾ, ਕੋਈ ਵੀ ਹੋਵੇ, ਕੋਈ ਵਰਗ ਹੋਵੇ, ਕੋਈ ਧਰਮ ਦਾ ਬੰਦਾ ਹੋਵੇ, ਲੇਕਿਨ ਸਿਆਸਤਦਾਨ ਜਿਹੜੇ ਨੇ ਧਰਮਾਂ ਦੀ ਪੋਲਿਟਿਕਸ ਖੇਡਦੇ ਨੇ, ਕਹਿੰਦੇ ਨੇ ਉੱਥੇ ਸਿਰਫ ਇੱਕ ਧਰਮ ਦੇ ਬੰਦੇ ਬੈਠੇ ਨੇ, ਜਾਂ ਕਹਿੰਦੇ ਨੇ ਸਿਰਫ ਉੱਥੇ ਪੰਜਾਬ ਬੈਠਾ ਹੋਇਆ ਵਾ, ਇਹਨਾਂ ਬਾਰੇ ਕੀ ਕਹੋਗੇ? ਮੈਂ ਇਹ ਹੀ ਕਹਿਣਾ ਚਾਹੁੰਦੀ ਹਾਂ, ਦੇਖੋ ਆਪਣੀ ਹਰ ਬੰਦੇ ਦੀ ਅੱਜ ਸੋਚ ਆਪਣੀ ਓਪਨ ਹੋ ਚੁੱਕੀ ਹੈ, ਸਾਰਾ ਹਰ ਬੰਦਾ ਵਰਗ ਜਾਣਦਾ ਹੈ ਕਿ ਆਪਾਂ ਕਿਸੇ ਧਰਮਾਂ 'ਚ ਨਹੀਂ ਵੰਡੇ ਹੋਏ, ਚਾਹੇ ਸਰਕਾਰਾਂ ਜੋ ਵੀ ਕਹਿ ਰਹੀਆਂ, ਆਪਾਂ ਨੂੰ ਆਪਣੇ ਪਰਸਨਲ ਬਿਹਾਫ 'ਤੇ ਸੋਚਣਾ ਚਾਹੀਦਾ ਵੀ ਅਸੀਂ ਕਿਸੇ ਇੱਕ ਵਰਗ ਦੇ ਨਾਲ ਨਹੀਂ ਜੁੜੇ ਹੋਏ, ਅਸੀਂ ਹਿੰਦੁਸਤਾਨੀ ਹਾਂ, ਇੰਡੀਅਨ ਹਾਂ, ਸਾਨੂੰ ਇਹ ਚੀਜ਼ ਆਪਣੇ ਆਪ ਨੂੰ ਹਰ ਕਿਸੇ ਨੂੰ ਲੈ ਕੇ ਚੱਲਣੀ ਚਾਹੀਦੀ ਹੈ ਵੀ ਸਿਰਫ ਕਿਸਾਨਾਂ ਦਾ ਅੰਦੋਲਨ ਨਹੀਂ ਹੈਗਾ, ਆਪਾਂ ਹਰ ਬੰਦਾ ਰੋਟੀ ਵੀ ਖਾਂਦਾ ਲੈਂਦੇ ਹਾਂ। ਬੜੇ ਲੋਕਾਂ ਦੀ ਸੋਚ ਹੈਗੀ ਹੈ ਕਿ ਵੀ ਕਿਸਾਨ ਅੰਨਦਾਤਾ ਕਿਵੇਂ ਹੋ ਗਿਆ, ਇਹ ਤੁਸੀਂ ਦੇਖਦੇ ਵੀ ਹੋਣੇ ਹੋ ਹਰ ਚੀਜ਼। ਅੰਨਦਾਤਾ ਮੈਂ ਤੁਹਾਨੂੰ ਕਹਿੰਦੀ ਹਾਂ, ਤੁਸੀਂ ਆਪਣਾ ਆਪਣਾ ਇੱਕ ਕੁਛ ਲੈ ਕੇ ਜ਼ਮੀਨ ਉਹਨੂੰ ਉਗਾ ਕੇ ਆਪਣਾ ਇੱਕ ਖਾ ਕੇ ਦੇਖੋ ਵੀ ਤੁਹਾਨੂੰ ਉਹਦੀ ਡੈਪਥ ਪਤਾ ਚੱਲੂਗੀ ਕਿੰਨੀ ਮਿਹਨਤ ਕਰਨੀ ਕਿੰਨੀ ਐਕਚੁਅਲ ਔਖੀ ਹੁੰਦੀ ਹੈ। ਅੱਛਾ, ਤੁਸੀਂ ਇਕੱਲੇ ਗਏ ਸੀਗੇ ਨਾ ਤੁਹਾਡੇ ਹੋਰ ਵੀ ਸੀਗੇ ਟੀਮ ਮੈਂਬਰ ਕੋਈ? ਮੇਰੇ ਸਾਈਕਲਿੰਗ ਫਰੈਂਡ ਹੈ ਮੇਰਾ ਜਸਪ੍ਰੀਤ, ਉਹ ਵੀ ਨਾਲ ਗਿਆ ਸੀ ਕਿ ਮੇਰਾ। ਅਤੇ ਉਸੇ ਜਦੋਂ ਤੁਸੀਂ ਪਹੁੰਚੇ ਹੋ, ਤਾਂ ਉੱਥੇ ਪਹੁੰਚਣ ਤੋਂ ਬਾਅਦ ਤੁਸੀਂ ਜਾ ਕੇ ਆਪਣੀਆਂ ਗੱਲਾਂ ਕੀਤੀਆਂ ਹੋਣਗੀਆਂ ਕਿਸਾਨਾਂ ਦੇ ਨਾਲ, ਤਾਂ ਕਿਸਾਨਾਂ ਨਾਲ ਦੁੱਖ ਵੀ ਵੰਡਾਇਆ ਹੋਊਗਾ ਵੀ ਜੋ ਕਿਸਾਨ ਉੱਥੇ ਦੁੱਖ ਭੋਗ ਰਹੇ ਨੇ ਨਾ, ਜਾਂ ਪਹੁੰਚੇ ਹੋਏ ਨੇ ਉੱਥੇ ਜੋ, ਤਾਂ ਉਹਨਾਂ ਦੇ ਬਾਰੇ ਜੋ ਗੱਲਬਾਤ ਕੀਤੀ ਤਾਂ ਤੁਹਾਨੂੰ ਕਿੱਦਾਂ ਲੱਗਿਆ? ਉੱਥੇ ਜਦੋਂ ਅਸੀਂ ਗਏ ਸੀ, ਹੁਣ ਤਾਂ ਚਲੋ ਬਹੁਤ ਸਹੂਲਤਾਂ ਵੀ ਮਿਲ ਗਈਆਂ ਆਪਾਂ ਨੂੰ, ਖਾਲਸਾ ਏਡ ਨੇ ਬਹੁਤ ਸਪੋਰਟ ਕੀਤੀ ਹੈ, ਲੋਕਾਂ ਨੇ, ਦਿੱਲੀ ਦੇ ਪਬਲਿਕ ਨੇ ਬਹੁਤ ਸਪੋਰਟ ਕੀਤੀ ਹੈ। ਜਦੋਂ ਗਾਜ਼ੀਪੁਰ ਬਾਰਡਰ ਦੀ ਗੱਲ ਆਉਂਦੀ ਹੈ ਜਾਂ ਕਿਸੇ ਹੋਰ ਬਾਰਡਰ ਦੀ, ਟਿਕਰੀ ਬਾਰਡਰ ਦੀ ਗੱਲ ਆਉਂਦੀ ਹੈ, ਸਿੰਘੂ ਬਾਰਡਰ ਦੀ ਗੱਲ ਆਉਂਦੀ ਹੈ, ਨੇਲਸ ਲਗਾ ਦਿੱਤੀਆਂ ਗਈਆਂ ਨੇ, ਇੱਦਾਂ ਅਗਰ ਬਣਾ ਦਿੱਤਾ ਗਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਆ, ਬਾਰਡਰ ਲੱਗਦੇ ਹੁੰਦੇ ਜਿਵੇਂ ਜੰਗ ਛੱਡਣ ਵਾਲੀ ਹੁੰਦੀ ਆ, ਨੇਲਸ ਲਗਾ ਦਿੱਤੀਆਂ ਸਰਕਾਰ ਦੇ ਵੱਲੋਂ, ਕੀ ਕਹਿਣਾ ਚਾਹੋਗੇ? ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਆਪਣਾ ਦੇਸ਼, ਆਪਣਾ ਜਲੂਸ, ਇੱਕ ਵੀ ਆਪਣਾ ਜਿੰਨਾ ਨਾਮ ਬਣਿਆ ਸੀ ਹਿੰਦੁਸਤਾਨ ਦਾ, ਆਪਣਾ ਮਿੱਟੀ 'ਚ ਕਰਨ ਵਾਸਤੇ ਸਰਕਾਰ ਹੀ ਜ਼ਿੰਮੇਵਾਰ ਹੈ ਉਹਦੀ। ਸਰਕਾਰ ਨਹੀਂ ਮੰਨਦੀ, ਸਰਕਾਰ ਕਹਿੰਦੀ ਹੈ ਕਾਨੂੰਨ ਇੱਕ ਵਾਰੀ ਅੜ ਗਏ, ਅਸੀਂ ਹੁਣ ਵਾਪਸ ਨਹੀਂ ਲੈਣੇ ਹੈਗੇ। ਉਹ ਅੜੀ ਨਹੀਂ ਹੋਈ ਉਹਨਾਂ ਨੂੰ, ਸਿਰਫ ਇਹ ਲੱਗ ਰਿਹਾ ਕਿ ਅਸੀਂ ਜਿੱਦਣ ਕਾਨੂੰਨ ਵਾਪਸ ਕਰ ਲਏ ਤਾਂ ਸਾਡੀ ਇੱਕ ਇੱਜ਼ਤ ਜਿਹੜੀ ਥੱਲੇ ਲੱਗ ਜੂਗੀ, ਸਾਡਾ ਨੱਕ ਥੱਲੇ ਲੱਗ ਜੂਗਾ। ਉਹ ਅਸੀਂ, ਉਹਨਾਂ ਨੂੰ ਪਤਾ ਵੀ ਹੈ ਵੀ ਇਹ ਸਾਰੇ ਕਾਨੂੰਨ ਗਲਤ ਹੈ, ਹਰ ਚੀਜ਼ ਸਮਝਦੇ ਹੋਇਆ ਵੀ ਸਿਰਫ ਆਪਣੀ ਇੱਕ ਇੱਜ਼ਤ, ਝੂਠੀ ਇੱਜ਼ਤ ਬਚਾਉਣ ਪਿੱਛੇ ਉਹ ਇਹ ਸਭ ਕਰ ਰਹੇ ਹੈ। ਕਿਸਾਨੀ ਮੁੱਦੇ ਨੂੰ ਚੱਕਿਆ ਗਿਆ ਨੌਜਵਾਨਾਂ ਦੇ ਵੱਲੋਂ, ਕੀ ਕਿਸਾਨਾਂ ਸਮਰਥਨ ਕੀਤਾ ਜਾ ਰਿਹਾ ਹੈ, ਔਰ ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਕਿ ਜਿਹੜੇ ਕਾਨੂੰਨ ਨੇ ਜੋ ਕਿਸਾਨ ਨਹੀਂ ਚਾਹੁੰਦੇ ਤਾਂ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ? ਇਹ ਨੌਜਵਾਨਾਂ ਦੀ ਮੰਗ ਹੈ ਅਤੇ ਸਮਰਥਨ ਕੀਤਾ ਜਾ ਰਿਹਾ ਹੈ ਆਰਤੀ ਚੌਂਕ ਲੁਧਿਆਣਾ ਦੇ ਵਿੱਚ ਖੜ ਕੇ। ਸੋ ਦੇਰੀ ਅਪਡੇਟ ਸੀ, ਜੁੜੋ ਲੁਧਿਆਣਾ ਟਾਈਮਸ ਨਾਲ, ਕੈਮਰਾਮੈਨ ਸਰ ਤੁਹਾਡੇ ਨਾਲ ਗੁਰਦੀਪ ਸਿੰਘ ਲੰਮੇ, ਲੁਧਿਆਣਾ ਟਾਈਮਸ। ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਪਬਲਿਕ ਟਾਈਮਸ, ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲੋ।